ਪਿਛਲੇ ਸਾਲ ਤੱਕ ਜਿਹੜੇ ਫੌਜ ਵਿੱਚ ਨਹੀਂ ਸੀ ਬੋਲਦੇ, ਬਾਹਰ ਆਉਂਦਿਆਂ ਸਾਰ ਉਹਨਾਂ ਨੇ ਬੋਲਣਾ ਸ਼ੁਰੂ ਕਰਤਾ, ਲਿਖਣਾ ਸ਼ੁਰੂ ਕਰ ਦਿੱਤਾ ਅਖਬਾਰਾਂ 'ਚ, ਮੀਡੀਆ 'ਚ ਆਏ ਕਿ ਫੌਜਾਂ ਦੇ ਵਿੱਚ ਇਹਦੇ ਉੱਤੇ ਬਹੁਤ ਨਾਰਾਜ਼ਗੀ ਆ, ਅਸੀਂ ਫੌਜ ਦੇ ਵਿੱਚ ਸਾਂ, ਇਸ ਸਕੀਮ ਨੂੰ ਬਹੁਤ ਮਾੜੀ ਗਿਣਿਆ ਜਾਂਦਾ, ਤੁਸੀਂ ਫੌਜ ਦਾ ਪੱਠਾ ਬਿਠਾ ਦਿਓਗੇ, ਭਵਿੱਖ ਵਿੱਚ ਬੱਚੇ ਫੌਜ ਵਿੱਚ ਆਉਣਗੇ ਨਹੀਂ, ਉਹਨਾਂ ਦੇ ਮਾਪੇ ਭੇਜਣਗੇ ਨਹੀਂ, ਉਹ ਅੱਧੀ ਅਧੂਰੀ ਟ੍ਰੇਨਿੰਗ ਦੇ ਕੇ ਤੁਸੀਂ ਬਾਰਡਰ 'ਤੇ ਭੇਜੀ ਜਾਂਦੇ, ਮੁੰਡੇ ਉੱਥੇ ਮਰੀ ਜਾਂਦੇ ਆ, ਮਦਦ ਤੁਸੀਂ ਕਰਦੇ ਨਹੀਂ, ਇਹ ਸਾਰਾ ਕੁਝ ਤੁਸੀਂ ਕੀ ਕਰਦੇ ਜੀ? ਉਹ ਜਿਹੜੀਆਂ ਗੱਲਾਂ ਉਹਨਾਂ ਨੇ ਆ ਕੇ ਕਹੀਆਂ, ਔਰ ਪਾਰਲੀਮੈਂਟ ਚੋਣਾਂ 'ਚ ਜਿਸ ਤਰ੍ਹਾਂ ਇਹ ਮੁੱਦਾ ਬਣਿਆ, ਉਸ ਮੁੱਦੇ ਤੋਂ ਬਾਅਦ ਉਦੋਂ ਸਰਕਾਰ ਨਹੀਂ ਸੀ ਬੋਲਦੀ, ਹੁਣ ਸਰਕਾਰ ਥੋੜ੍ਹਾ ਥੋੜ੍ਹਾ ਲੱਗ ਪਈ ਕਹਿਣ, ਅਸੀਂ ਸੋਚਾਂਗੇ, ਅਸੀਂ ਮੁੜ ਕੇ ਵਿਚਾਰਾਂਗੇ। ਇਹ ਮੁੜ ਕੇ ਵਿਚਾਰਨ ਵਾਲੀ ਗੱਲ ਪਹਿਲਾਂ ਕਿਉਂ ਨਾ ਕਿਸੇ ਨੇ ਸਮਝੀ? ਹਾਲੇ ਵੀ ਸਰਕਾਰ 'ਚ ਬੈਠੇ ਆ ਕੰਗਣਾ ਰਣੌਤ ਵਰਗੇ ਕੀ ਕੁਛ ਲਿਖੀ ਜਾਂਦੇ? ਅਜੇ ਤਾਂ 3 ਦਿਨ ਪਹਿਲਾਂ ਕੰਗਣਾ ਰਣੌਤ ਨੇ ਜੋ ਕੁਝ ਆਖਿਆ ਅਗਨੀਵੀਰ ਸਕੀਮ ਨੂੰ ਲੈ ਕੇ, ਉਹ ਤਾਂ ਫੌਜੀਆਂ ਅਤੇ ਫੌਜੀ ਪਰਿਵਾਰਾਂ, ਜਿਹੜੇ ਫੌਜੀ ਸ਼ਹੀਦ ਹੋ ਗਏ ਆ, ਉਹਨਾਂ ਦੇ ਪਰਿਵਾਰਾਂ ਦੇ ਜਿਹੜੇ ਪੁਰਾਣੇ ਦੁੱਖ ਦੇ ਜ਼ਖਮ ਨੇ, ਉਹਨਾਂ ਜ਼ਖਮਾਂ 'ਤੇ ਲੂਣ ਧੋੜਨ ਵਾਲੀਆਂ ਗੱਲਾਂ ਸੀ, ਔਰ ਇਹਨਾਂ ਦੇ ਕਈ ਬੰਦੇ ਮੂੰਹ ਪਾੜ ਪਾੜ ਕੇ ਕਰਦੇ ਰਹੇ, ਉਹ ਸਾਰੀਆਂ ਹੁੰਦੀਆਂ ਨਹੀਂ ਗੱਲਾਂ। ਹੁਣ ਜਦੋਂ ਵੇਖਿਆ ਕਿ ਚਾਰੇ ਪਾਸੇ ਨੁਕਤਾਚੀਨੀ ਹੋਈ, 2014 ਤੱਕ TV ਚੈਨਲਾਂ 'ਤੇ ਕੂਕ ਕੂਕ ਕੇ, ਗਰਜ ਗਰਜ ਕੇ, ਮੈਂ ਕਹਿਤਾ ਹੂੰ, ਜਿਹੜੇ ਜਨਰਲ GD ਬਖਸ਼ੀ, ਇਹ ਕਹਿੰਦੇ ਸੀ ਕਾਂਗਰਸ ਸਰਕਾਰ ਨੇ ਬੇੜਾ ਗਰਕ ਕਰਤਾ, ਮੋਦੀ ਜੀ ਆਉਣਗੇ ਸਭ ਠੀਕ ਹੋ ਜਾਏਗਾ। ਅੱਜ ਉਹ ਜਨਰਲ GD ਬਖਸ਼ੀ ਕਹਿਣ ਡਿਆ, ਅਗਨੀਵੀਰ ਸਕੀਮ ਲਿਆ ਕੇ ਤੁਸੀਂ ਮਜ਼ਾਕ ਬਣਾ ਤਾ, ਤੁਸੀਂ ਦੇਸ਼ ਦੇ ਨੌਜਵਾਨ ਮਜ਼ਾਕ ਕਰਤਾ। ਉਹਨੇ ਇਹ ਵੀ ਕਿਹਾ ਕਿ 3 ਸਾਲ ਕੋਵਿਡ ਦਾ ਕਰਕੇ ਭਰਤੀ ਨਹੀਂ ਹੋਈ, ਹਰ ਸਾਲ 67,000 ਰਿਟਾਇਰ ਹੁੰਦੇ ਅੱਗੇ ਜਵਾਨ ਅਤੇ ਅਫਸਰ, 1.5 ਲੱਖ 'ਤੇ ਫੌਜ ਤੁਸੀਂ ਉਹਦੇ ਨਾਲ 2.25 ਲੱਖ ਘਟਾਤੀ ਆ, ਨਵੀਂ ਭਰਤੀ ਤੁਸੀਂ ਅਜੇ ਕਰ ਨਹੀਂ ਰਿਹਾ, ਤੁਸੀਂ ਫੌਜ ਨੂੰ ਕੰਮ ਦੀ ਰਹਿਣ ਦੇਣਾ ਕਿ ਨਹੀਂ? ਤੁਸੀਂ ਸਮਝੋ ਉੱਥੇ ਕੰਪਿਊਟਰ ਨਾਲ ਜੰਗ ਲੜ ਦਾਂਗੇ, ਪਰ ਜੇ ਜੰਗ ਵਿੱਚ ਕੋਈ ਥਾਂ ਜਿੱਤੀਏ ਜਾਂ ਹਾਰੀਏ ਤਾਂ ਕਬਜ਼ਾ ਕਰਨ 'ਤੇ ਫਿਰ ਵੀ ਫੌਜ ਭੇਜਣੀ ਪੈਂਦੀ ਆ, ਤੁਸੀਂ ਕਰਦੇ ਕਿਉਂ? ਜਦੋਂ ਆਪਣੇ ਵੀ ਵਿਰੋਧ ਕਰਨ ਲੱਗ ਪਏ, ਫਿਰ ਸਰਕਾਰ ਦੇ ਚਲਾਉਣ ਵਾਲਿਆਂ ਦੀ ਅਕਲ ਦਾੜ ਉੱਗ ਗਈ। ਹੁਣ ਉਹਨਾਂ ਨੇ ਨਵਾਂ ਫੈਸਲਾ ਕੀਤਾ ਕਿ ਜਿਹੜੇ ਅਗਨੀਵੀਰ ਸਕੀਮ 'ਚੋਂ ਰਿਟਾਇਰ ਹੋਣਗੇ, 4-4, 5-5 ਸਾਲ ਦੇ ਵਿੱਚ ਲਾ ਕੇ ਆਏ ਹੋਣਗੇ, ਫੌਜ ਦੀ ਜ਼ਿੰਦਗੀ ਦਾ ਪਤਾ, ਡਿਸਿਪਲਨ ਹੋਣਗੇ, ਕੋਈ ਥੋੜ੍ਹੀ ਬਹੁਤ ਟ੍ਰੇਨਿੰਗ ਵੀ ਹੋਵੇਗੀ, ਉਹ ਜਦੋਂ ਇੱਥੇ ਆਉਣਗੇ, BSF, CRP, ਇੰਡੋ ਤਿਬਤਨ ਬਾਰਡਰ ਪੁਲਿਸ, ਸਾਡੇ ਏਅਰਪੋਰਟਾਂ ਵਾਲੀ ਜਿਹੜੀ CISF ਆ, ਇਹ ਜਿੰਨੀਆਂ ਪੈਰਾਮਿਲਟਰੀ ਫੋਰਸਾਂ, ਇਹਨਾਂ ਦੀ ਨਵੀਂ ਭਰਤੀ 'ਚ ਉਹਨਾਂ ਅਗਨੀਵੀਰ ਸਕੀਮ ਵਾਲੇ ਰਿਟਾਇਰਡ ਜਿਹੜੇ ਜਵਾਨ ਨੇ ਜਿਹੜੇ ਉੱਥੋਂ ਕੱਢੇ ਆਉਂਦੇ ਆ, ਉਹਨਾਂ ਨੂੰ ਪਹਿਲ ਦਿੱਤੀ ਜਾਊ ਜੀ। ਅੱਗੇ ਵੀ ਜਿਹੜੇ ਸ਼ਾਰਟ ਕਮਿਸ਼ਨ 'ਤੇ ਜਾਂਦੇ ਫੌਜ ਵਿੱਚ, ਉਹ ਜਦੋਂ ਆਉਂਦੇ ਆ ਤਾਂ ਉਹਨਾਂ ਨੂੰ CISF ਦੇ ਵਿੱਚ, BSF ਦੇ ਵਿੱਚ, CRP 'ਚ, ITBP 'ਚ, ਇਹਨਾਂ 'ਚ ਜਦੋਂ ਗਾਈਡਡ ਅਫਸਰ DSP ਵਗੈਰਾ ਭਰਤੀ ਕਰਨੇ, ਉੱਥੇ ਪਹਿਲ ਦਿੱਤੀ ਜਾਂਦੀ ਹੈ। ਹੁਣ ਸਰਕਾਰ ਕੁਝ ਨਾ ਕੁਝ ਅਕਲ ਵਾਲੇ ਪਾਸੇ ਮੁੜਨ ਲੱਗੀ ਆ, ਮੈਂ ਸਮਝਦਾ ਸ਼ੁਰੂਆਤ ਚੰਗੀ ਆ, ਅੱਗੋਂ ਬਾਕੀ ਦੇ ਦੁੱਖ ਵੀ ਉਹਨਾਂ ਦੇ ਦੂਰ ਕਰਨੇ ਚਾਹੀਦੇ ਆ, ਬੱਚਿਆਂ ਦੇ ਦੁੱਖ ਨੂੰ ਦੁੱਖ ਸਮਝਣਾ ਚਾਹੀਦਾ, ਬੱਚੇ ਇਸ ਦੇਸ਼ ਦੇ।